सत श्री अकाल जी सारयां नूं जिन्ने भी गग्गा रेसर यूट्यूब चैनल देख रहे हैं ते फेसबुक पेज एक शौक कबूतरबाजी का देख रहे हैं। सारे मित्रां नूं गुजारिश है भी अपना चैनल यूट्यूब वाला ते फेसबुक वाला पेज जरूर फॉलो कर दिओ, क्योंकि दुबारे बई गुरी घरांगणे की बदौलत अपना जिहड़ा एक शौक कबूतरबाजी का पेज है दुबारे चल पिया, क्योंकि वह हैक कर लिया सी किसी ने, आई डी तो अपनी बंद कराती उह बंदे ने, पर पेज नहीं अपना खोह सकिया, कोई नाल का बंदा ही खता कर गया। की कह सकते हैं कि किहदे कोल पासवर्ड सी, क्योंकि आप अक्सर यारां मित्रां च शेयर कर ही लैंदे चीज़ है ना, तो जां किसी मेरे ओल्ड फोन दे विच रह गया कोई पासवर्ड, इत्थों रीसैट नहीं बजा जां किवें, चलो रब दे रंग ना, तो बाले सालां दी मेहनत सी पर हो बेकार गई उह। हुण क्योंकि हौली हौली आपो कित्थे अपना रीच दे विच सी, उह रीच सिड़ती उहदी फेसबुक ने, क्योंकि चलाया नहीं गया बहुत टाइम उह ना। बाकी ये कबूतर जिहड़े दिखाउण लगे आ बई जी आपां परमजीत सिंह रूमी काका मिड्डू मान के जिहड़े बघियाड़ कबूतर ने वह कबूतर ने, तो बाबे धन्ने कले कबूतर ने, तो जिहड़ी ब्रीड आ बई ने प्योर सांभी आ, जां केसो जगराऊं जी कोले आ जां इन्हां कोले आ, यानी कि बहुत घट बंदियां कोले कबूतर ने, तो हो सकिया तो आपां जगराऊं केसो जगराऊं जी नूं भी मिलांगे जरूर, उन्हां दी इंटरव्यू करांगे, क्योंकि पुराने खिडारी ने उस्ताद लोग ने, उन्हां तों भी आपां नूं बहुत कुछ जिहड़ा सिखण नूं मिलेगा, तो पुराने खिडारियां दीआं गल्लां बातां जिहड़ियां सुणन नूं मिलणगियां भी किवें उन्हां दे रहिणी बहिणी किवें मिल वरतन सीगा लोकां नाल खिडारियां नाल, तो किवें उन्होंने जानी कि मेहनत करके मुकाम हासिल करे है ना बघियाड़ दे, तो किवें उन्होंने कबूतरबाज दी जिहड़ियां असमान दीआं बुलंदियां नूं सोया। बाकी एक होर गुजारिश है मेरी सारे भरावां नूं, तुहानूं पता मेरी भी मजबूरी वाला काम ही होया पर नहीं, मैं कहिंदा ही नहीं हुंदा कोई गल, बई यार मिनट वाली गल, मैं हर वीडियो कहन लग गया भी मेरिया वीडियो तुसीं मिनट दो मिनट की चक के पा दो, इंस्टा ते पा दो, कोई स्टोरी होर पा दो, मिनट की वीडियो डाउनलोड करके पा दो यूट्यूब ते, मैनू कोई इतराज़ नहीं यार, कोई चक्कर नहीं, पाई चलो यार थोड़ा चैनल चला लो, पर मैनू मजबूर ना करो भी मैं थोड़े चैनल की स्ट्राइक मारा, मेरी सारी की सारी वीडियो चक के कोई भी भराव ना पाओ, क्योंकि मेरी यार मेहनत मिट्टी हो रही है, तुहानू पता है ना मैं कम छड्दा सवेरे निकल जाता, तुम ए हिसाब लो भी रात को कई बार तो मैं 10-10 भी बज जाते घर आने, घरों भी गाला पैंदियां भी तुरे फिरदे हलड़ हलड़ करते हैं ना, तो क्योंकि तुम्हें पता ही अपने कबूतरबाज बच्चे तो भरा जोड़े बड़े नजायजी चंगे आ, जिन्हें कह दो भी जो कि जाने ना सेवा तो सारी करते भी पैसे भी देंगे भी हाल है बई यार तू एड्डी दूरों आए तो खर्चा ले ला आपका, बहुत ने दिता बंद ने 8-10 बंद ने बिना मंगे पैसे हाथ च मेरे ऐ घुट के फड़ाए भी चक, किसी पता भी नहीं लगन दिता, मेरे आप दे कोल डायरी ते लिखे हुआ भी आह बंदे तो आए अपने कोल, जां मैं कुछ जिहड़े मित्र प्यारे आ जिहड़े मैनूं पता भी इह वधिया कराउणे उन्हां तों कह के भी ले आ, 5-7 बंदियां तों 15 बंदियां दे पैसे आए 16 दे अपने कोल, उन्हां तों मैं कह के भी ले आ भी बई इन्ने रुपये यार खर्चा बनदा, क्योंकि बंदा भी लजाना नाल मैं अगे जानी कि सारा कुछ करता धरता सीगा, मैं अगे चली जांदा सी हुण नाल मैनूं अगे, मैं तां फ्री वाला कम सी सारा कुछ चली जांदा सी, अगे उह मुंडा मेरा चाचे दा सीगा चलो उहदे नाल चलिया, उह चंडीगढ़ भग गया सिस्टम हिल गया तुहानूं पता ही है ना, हुण सारा खर्चा ही मेरे ते, क्योंकि एडिटिंग भी कराउणी आ, अगे एडिटिंग उह कर लैंदा हुंदा सीगा, चल चैनल चल उहदा बणिया सी, आपां नूं तां कोई है ही नहीं सी लल्ले खक्खे ना पैसे दा ना कहे दा होर ना, आपां नूं तां ऐं सी वी चल वधिया यार आपां शौक, मेरा शौक पूरा हो जांदा सी चाहे जिवें मर्जी ला लो वी पैसे ला के, मेरा शौक क्यों उदों कल्ला तेल दा खर्चा हुंदा सी साडा, ना तां मैं आपदी दिहाड़ी वाला गल करिया वा सीगा ना कुछ होर, आपां तां फ्री जांदा सीगा मैं तां, चल उहदा ऐं सी वी उहदा बेचारा दा रुजगार वांगू रुजगार चल्लिया वा सी, उहदे कल्ले कल्ला रज उहदे पल्ले कल्ला रुजगार सी कम्म छड्ड के, मेरे पल्ले शौक सी कम्म छड्ड के, ते चीज़ हुण मैनूं बंदे नूं भी ते नाल हुण एडिटिंग नूं भी किसे रुपये देने पैंदे आ, क्लिपां कटाउणियां पैंदियां, उह बड़े कम्म करने पैंदे आ है ना, चलो जिथे आपां नूं पता भी सरदा उत्थे यार आपां किते किसे नूं मजबूर भी नहीं करिया भी बई खर्चा दे दो, जां लोड़ा मंगे भी नहीं किसे तों कह के रखावे, चल जिथे आपां नूं लगदा भी आपणा मित्र आ जां इहदे कोल पैसे हैगे आ यार दऊगा कोई चक्कर नहीं, उहदा आपां लै भी लईदे आ, कई बंदे इन्ने चंगे जिन्हां ने आप भी दित्ते आ, ਤਾਂ ਕਹਿਣਾ ਭਰਾ ਆਪਣੇ ਜਦੋਂ ਤੁਸੀਂ ਚੱਕ ਕੇ ਵੀਡੀਓ ਪਾ ਲੈਣਾ ਉਹ ਮੇਰੇ ਪੱਲੇ ਤਾਂ ਕੁਛ ਵੀ ਨਹੀਂ ਪੈਂਦਾ ਵਾਲੀ ਗੱਲ ਆ, ਜੇ ਮਾੜੇ ਮੋਟੇ ਯੂਟਿਊਬ ਤੋਂ ਆਉਣੇ ਉਹ ਵੀ ਨਹੀਂ ਆਉਂਦੇ, ਕਿਉਂਕਿ ਨਾਲੇ ਤਾਂ ਵਿਊ ਵੰਡੇ ਜਾਂਦੇ ਆ, ਕਿਉਂ ਕੁਛ ਵਿਊ ਤੁਸੀਂ ਚੱਕ ਕੇ ਲੈ ਜਾਂਦੇ ਹੋ ਮੇਰੇ 5-7 ਹਜ਼ਾਰ 10-15 ਹਜ਼ਾਰ ਮੇਰੇ ਹੀ ਰਹਿ ਜਾਂਦਾ, 20-25 ਹਜ਼ਾਰ ਵਿਊ ਹੁੰਦਾ, ਕਿੱਥੇ 80-80 ਹਜ਼ਾਰ 'ਤੇ ਵੀਡੀਓ ਜਾਂਦੀਆਂ ਮੇਰੀਆਂ, ਠੀਕ ਆ ਲੱਖ ਲੱਖ 'ਤੇ ਵੀ ਗਈਆਂ ਪਈਆਂ, ਉਹ ਐਂ ਚੱਕਰ ਪੈਂਦਾ, ਜੇ ਹੁਣ ਮੈਂ ਸਟ੍ਰਾਈਕ ਮਾਰਦਾ ਮੈਨੂੰ ਯਾਰ, ਕਿਉਂਕਿ ਮੈਂ ਨਾ ਬਾਈ ਥੱਲਿਓਂ ਉੱਠਿਆ ਵਾਂ ਮਿਹਨਤ ਕਰੀ ਆ ਮੈਂ ਆਪ, ਮੈਨੂੰ ਯਾਰ ਐਂ ਹੁੰਦਾ ਵੀ ਯਾਰ ਇਹ ਵੀ ਵਿਚਾਰੇ ਮਿਹਨਤ ਕਰਦੇ ਆ, ਕਿਉਂਕਿ ਆਪਾਂ ਜਿਹਨੇ ਬੰਦੇ ਨੇ ਛੋਟਾ ਮੁਕਾਮ ਦੇਖਿਆ ਉਹਨਾਂ ਨੂੰ ਪਤਾ ਹੁੰਦਾ ਵੀ ਯਾਰ ਛੋਟੇ ਲੈਵਲ 'ਤੇ ਕਿੰਨੀ ਧੱਕੇ ਖਾਣੇ ਪੈਂਦੇ ਆ, ਕਿੰਨੀ ਘਾਲਣਾ ਘਾਲਣੀ ਪੈਂਦੀ ਆ, ਫਿਰ ਕਿਤੇ ਜਾ ਕੇ ਨਾ ਬਣਦਾ, ਹੁਣ ਫਿਰ ਨਾ ਬਣਿਆ ਮੈਂ 5-6 ਸਾਲ ਗਾਲੇ ਆ ਇਹ ਚੀਜ਼ ਦੇ ਵਿੱਚ ਹੈ ਨਾ, ਫਿਰ ਵੀ ਇੱਥੇ ਤੱਕ ਮਸਾਂ ਆਇਆ ਹਜੇ ਵੀ ਗਾਲਾਂ ਖਾਈ ਜਾਂਦਾ ਲੋਕਾਂ ਦੀਆਂ, ਤੁਸੀਂ ਐਂ ਦੇਖੋ ਅੱਜ ਕੱਲ੍ਹ ਅਗਲੇ ਨੂੰ ਇੱਕ ਦਿਨ ਕੋਈ ਮੰਦਾ ਬੋਲ ਜਾਂਦਾ ਦੂਜੇ ਦਿਨ ਘਰੇ ਬਹਿ ਜਾਂਦਾ ਅਗਲਾ ਦਾ, ਛੱਡ ਯਾਰ ਆਪਾਂ ਲੋਕਾਂ ਪਿੱਛੇ ਗਾਲਾਂ ਖਾਈ ਜਾਂਦੇ ਹਾਂ, ਆਪਾਂ ਹੋਰ ਕੰਮ ਕਰ ਲਾ, ਪਰ ਮੈਂ ਕਹਿੰਦਾ ਫਿਰ ਵੀ ਨਹੀਂ ਯਾਰ ਆਪਣਾ ਸ਼ੌਂਕ ਪੂਰਾ ਜਾਂਦਾ, ਬਾਹਰਲੇ ਦੇਖੀ ਜਾਂਦੇ ਆ, NRI ਦੇ ਫੋਨ ਆਉਂਦੇ ਆ, ਕੋਈ ਟਰੱਕ ਚਲਾਉਂਦਾ ਕਿਵੇਂ, ਉਹ ਉਹਨਾਂ ਕਰਕੇ ਆਪਣਾ ਜਾਂਦਾ ਯਾਰ, ਉਹਨਾਂ ਦਾ ਸ਼ੌਂਕ ਕੰਮ ਮਾਰੀਏ ਆਪਾਂ, ਚੱਲ ਕੋਈ ਗੱਲ ਨਹੀਂ
ਜਿਹੜਾ ਕੋਈ ਬੋਲਦਾ ਉਹਦੀ ਜ਼ਬਾਨ ਗੰਦੀ ਕਰਦਾ, ਆਪਾਂ ਤਾਂ ਸੱਚੇ ਹਾਂ, ਆਪਾਂ ਤਾਂ ਨਹੀਂ ਕਿਸੇ ਦਾ ਮਾੜਾ ਕਰਿਆ। ਜਾਂ ਕਰਿਆ ਮੈਨੂੰ ਕੋਈ ਹੱਥ ਖੜਾ ਕਰਕੇ ਮੇਰੇ ਘਰ ਆ ਕੇ ਕਹਿ ਦੇ ਵੀ ਯਾਰ ਤੂੰ ਇੱਥੇ ਬਾਈ ਆਹ ਕੰਮ ਮਾੜਾ ਕਰਿਆ ਸੀ ਤਾਂ ਤੇਰਾ ਵਿਰੋਧ ਕਰਦੇ ਹਾਂ, ਫਿਰ ਕਹੋ ਵੀ ਹਾਂ ਯਾਰ ਤੂੰ ਤਾਂ ਆਹ ਵਿਰੋਧ। ਮੈਂ ਮੰਨ ਵੀ ਲਊਂ, ਐਕਸੈਪਟ ਕਰੂੰ ਗਲਤੀ ਆਪਦੀ ਵੀ ਹਾਂ, ਕਿਉਂਕਿ ਗਲਤੀ ਮੰਨਣਾ ਕੋਈ ਵੱਡਾ ਛੋਟਾ ਨਹੀਂ ਹੁੰਦਾ, ਅਤੇ ਇਹ ਵੀ ਬਹੁਤ ਵੱਡੀ ਦਲੇਰੀ ਹੁੰਦੀ ਆ ਵੀ ਗਲਤੀ ਮੰਨ ਲੈਣਾ ਕਰਕੇ ਬੰਦੇ ਨੇ, ਪਰ ਨਜਾਇਜ਼ ਨਾ ਵਿਰੋਧ ਕਰੋ। ਵੀਡੀਓ ਪਾਓ, ਮੈਂ ਇਸ ਟਰੈਕ ਮਾਰ ਤੁਹਾਡਾ ਚੈਨਲ ਬੰਦ ਹੋ ਜਾਣਾ, ਦੁਬਾਰੇ ਫਿਰ ਨਵੇਂ ਸਿਰੋਂ ਜੀਰੋ ਤੋਂ ਸ਼ੁਰੂ ਹੋਵੋਗੇ ਤੁਸੀਂ, ਅਤੇ ਫਿਰ ਉਹੀ ਗੱਲ 6 ਮਹੀਨੇ ਸਾਲ ਫਿਰ ਮਿਹਨਤ ਕਰਨੀ ਪਊ, ਤੁਸੀਂ ਖਤਮ ਉਹਦੇ ਨੂੰ ਤੁਹਾਡਾ ਮਾਣ ਅੱਕ ਜੂਗਾ। ਪੈਸੇ ਯੂਟਿਊਬ ਫੇਸਬੁੱਕ ਕਮਲੀ ਨਹੀਂ ਜਿਹੜੀ ਉਈ ਦੇਈ ਜਾਂਦੀ ਹੈ, ਬਹੁਤ ਕੁਝ ਦੇਦੀ ਹੈ, ਫਿਰ ਤੁਹਾਡੀ ਫਿਰ ਮਿਹਨਤ ਦੁਬਾਰੇ ਲੱਗੂ, ਫਿਰ ਤੁਹਾਨੂੰ ਨਹੀਂ ਬਸ ਸਾਲ ਲੱਗੇ ਦੋ, ਉਹਨੂੰ ਬੰਦੇ ਦਾ ਮਾਣ ਹੀ ਅੱਕ ਜਾਂਦਾ ਵੀ ਛੱਡ ਯਾਰ ਆਪਾਂ ਇੰਨੀਆਂ ਵੀਡੀਓ ਪਾਈਆਂ, ਇੰਨੀ ਮਿਹਨਤ ਕਰੀ ਯਾਰ, ਐਡੀਟਿੰਗ ਕਰੀ, 20 ਲੱਲੇ ਪੱਬੇ ਕਰੇ ਆਪਣਾ ਯਾਰ, ਫਿਰ ਨਹੀਂ ਕੁਛ ਬਣਿਆ ਨਾ, ਪੈਸੇ ਤਾਂ ਉਹਨੇ ਬੰਦੇ ਦਾ ਮਾਣ ਅੱਕ ਜਾਂਦਾ, ਬੰਦਾ ਡਿਪਰੈਸ਼ਨ 'ਚ ਲਿਆ ਜਾਂਦਾ, ਬੰਦਾ ਹੋਰ 20 ਹੱਥ ਮਾਰਦਾ ਨਾਲ ਆਪਾਂ ਨਹੀਂ ਆਹ ਕੰਮ ਕਰ ਲਾ ਆਣੀਆਂ, ਪਰ ਆਪਦਾ ਕੰਮ ਆਪ ਕਰੋ, ਕਿਸੇ ਦੇ ਕੰਮ ਨੂੰ ਕਾਪੀ ਨਾ ਕਰੋ। ਜ਼ਿੰਦਗੀ 'ਚ ਨੋਟ ਕਰ ਲਓ, ਮੈਂ ਵੀ ਨਹੀਂ ਕਰੀ ਕਿਸੇ ਦੀ ਕਾਪੀ ਕਰਨ ਨੂੰ, ਤਾਂ ਹੁਣ ਮੈਂ ਕਿਹੜਾ ਕੁਛ ਕਰ ਨਹੀਂ ਸਕਦਾ, ਜੋ ਰੋਜ਼ ਵੀਡੀਓ ਦੋ ਦੋ ਸਿੱਟਿਆ ਕਰਾਂ, ਤਿੰਨ ਤਿੰਨ, ਇੰਨਾ ਕਰਾਂ, ਮੈਂ ਇਹਦੇ 'ਚ ਹੈਗਾ ਟੈਲੈਂਟ, ਪਰ ਆਪਾਂ ਕੰਮ ਕਰਦੇ ਨਹੀਂ, ਆਪਾਂ ਕਹਿੰਦਾ ਸ਼ੌਂਕ ਬੜਾਵਾ ਮਿਲੇ, ਹੈ ਨਾ। ਅਤੇ ਦੂਜੀ ਗੱਲ, ਆਪਾਂ ਸਾਰੇ ਭਰਾਵਾਂ ਨੂੰ ਕਹਿਣਾ ਵੀ ਰਲ ਮਿਲ ਕੇ ਰਹੋ, ਕਬੂਤਰਬਾਜ਼ੀ ਸ਼ੌਂਕ ਆ, ਵਧੀਆ ਚੀਜ਼ ਆ, ਅੱਪ ਹੋਈ ਜਾਂਦੀ ਆ, ਵਧੀਆ ਚੱਲੀ ਜਾਂਦਾ, ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹਦੇ ਸ਼ਗਿਰਦ ਬਣ ਦਿਓ, ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹਦਾ ਕਬੂਤਰ ਲੈ ਲਓ, ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹਦੀ ਸੰਗਤ ਕਰ ਲਓ, ਹੈ ਨਾ। ਕਿਸੇ ਨੂੰ ਨਿੰਦਣ ਨਾਲੋਂ ਭੰਡਣ ਨਾਲੋਂ, ਮੇਰਾ ਮਕਸਦ ਇਹੀ ਆ, ਟੀਚਾ ਇਹੀ ਆ ਵੀ ਆਪਾਂ ਇਹ ਲਗਾਤਾਰ ਕੰਟੀਨਿਊ ਵੀਡੀਓ ਜਿਹੜੀਆਂ ਕਰਦੇ ਰਹੀਏ, ਦੁਨੀਆ ਦੇਖਦੀ ਰਹੀ, ਕਿਉਂਕਿ ਇਹ ਸ਼ੌਂਕ ਆ, ਜਿਹੜਾ ਸ਼ੌਂਕ ਹੀ ਆ ਜਿਹੜਾ ਮਾੜੀਆਂ ਅਲਾਮਤਾਂ ਤੋਂ ਬੰਦੇ ਨੂੰ ਬਚਾ ਸਕਦਾ। ਕੋਈ ਇਹੋ ਜਿਹੀ ਦਵਾਈ ਨਹੀਂ ਬਣੀ, ਕੋਈ ਇਹੋ ਜਿਹੀ ਚੀਜ਼ ਨਹੀਂ ਬਣੀ ਜਿਹੜੀ ਕਿਸੇ ਬੰਦੇ ਨੂੰ ਮਾੜੀ ਸ਼ਹਿ ਤੋਂ ਬਚਾ ਸਕੇ। ਸਿਰਫ ਸ਼ੌਂਕ ਹੀ ਆ, ਜਦੋਂ ਸ਼ੌਂਕ 'ਚ ਪੈ ਗਿਆ ਬੰਦਾ ਛੇਤੀ ਕਿਤਿਆਂ ਬੁਰੇ ਪਾਸੇ ਨੂੰ ਧਿਆਨ ਨਹੀਂ ਕਰਦਾ, ਕਿਉਂਕਿ ਉਹਨੂੰ ਇੱਧਰਲੇ ਖਰਚੇ ਦਾ ਫਿਕਰ ਹੁੰਦਾ, ਅਤੇ ਜਾਨਵਰਾਂ ਦਾ ਕੋਈ ਹੋਰ ਆ, ਉਹਨੂੰ ਸ਼ੌਂਕ ਦਾ ਫਿਕਰ ਹੁੰਦਾ ਵੀ ਰਾਹ ਮਰ ਜੂ ਯਾਰ ਛੱਡ ਖੜਾ, ਆਪਾਂ ਨਾਂ ਬਣਾਉਣਾ ਜੀ ਨੇ ਟੇਚਾ ਮਿਸ ਲਿਆ ਵੀ ਯਾਰ ਮੈਂ ਦੁਨੀਆ ਨੂੰ ਦਿਖਾਉਣਾ ਵੀ ਮੈਂ ਵੀ ਇੱਥੇ ਆਇਆ, ਜਿਉਂ ਰਿਹਾ, ਮੈਂ ਵੀ ਮਰਿਆ 'ਚ ਨਹੀਂ ਹੈਗਾ। ਕਈ ਵਾਰੀ ਜੰਗ ਲੜਨ ਜਿੱਤਣ ਖਾਤਰ ਨਹੀਂ ਲੜੀ ਜਾਂਦੀ, ਕਈ ਵਾਰੀ ਜੰਗ ਸਿਰਫ ਇਹੀ ਦੱਸਣ ਖਾਤਰ ਲੜੀ ਜਾਂਦੀ ਆ ਵੀ ਅਸੀਂ ਭਾਈ ਮਰੇ ਨਹੀਂ ਹੈਗੇ, ਜਿਉਂਦੇ ਹਾਂ, ਟੈਨਸ਼ਨ ਨਾ ਲਓ ਤੁਸੀਂ, ਭਿੜਾਂਗੇ ਤੁਹਾਡੇ ਨਾਲ, ਹੈ ਨਾ। ਅਤੇ ਇਹ ਚੀਜ਼ ਆ, ਬਾਕੀ ਸ਼ੌਂਕ ਵਧੀਆ ਨਜ਼ਾਰੇ ਨਾਲ ਚੱਲੀ ਜਾਂਦਾ, ਸਸਤਾ ਸ਼ੌਂਕ ਆ, ਕੋਈ ਬਾਹਲਾ ਮਹਿੰਗਾ ਨਹੀਂ, ਲੋਕ ਕਹਿੰਦੇ ਮਹਿੰਗਾ ਮਹਿੰਗਾ ਮਹੂੰਗਾ ਕੋਈ ਨਹੀਂ, ਮਹਿੰਗਾ ਤਾਂ ਜਿੰਨਾ ਮਰਜ਼ੀ ਬਣਾ ਲਓ, ਸ਼ੌਂਕ ਸਾਰੇ ਮਹਿੰਗੇ ਆ ਫਿਰ, ਹੈ ਨਾ। ਜਿਹਨੇ ਕਰਨਾ ਉਹਨੇ ਸਸਤੇ 'ਚ ਵੀ ਕਰੀ ਜਾਣਾ, ਜਿਹਨੇ ਨਹੀਂ ਕਰਨਾ ਉਹਨੇ ਮਹਿੰਗੇ 'ਚ ਵੀ ਨਹੀਂ ਕਰਨਾ। ਘੱਟ ਵਾਲੀਆਂ ਛੱਡ ਲਓ, ਹੋਰ ਆ ਕੋਈ ਨਹੀਂ ਉਸਤਾਦ ਬਾ ਚੇਲਾ ਬਾਨਾ ਕਿਸੇ ਦਾ, ਆਪ ਵੀ ਸਿੱਖ ਸਕਦੇ ਹੋ, ਬਸ ਇੰਨਾ ਕਿਹਾ ਜਿਹੜਾ ਤੁਸੀਂ ਲੱਖ ਲਿਆਉਂਦੇ ਨਾ ਉਹ ਤੁਹਾਡਾ 20-30 ਹਜ਼ਾਰ ਬਾਜ਼ੀਆਂ 'ਤੇ ਖਰਾਬ ਹੋਜੂ, ਬਸ ਇੰਨਾ ਕਿਹਾ। ਬਸ ਉੱਥੇ ਐਂ ਕੀ ਆਪਾਂ ਹੌਂਸਲਾ ਪਸਤ ਕਰ ਜਾਂਦੇ ਹਾਂ, ਹੌਂਸਲੇ ਦੀ ਕਦੇ ਵਾਸਤੇ ਵੀ ਜੰਗ ਜਿੱਤੀ ਸ਼ੁਰੂ ਹੁੰਦੀ ਆ ਦਿਲ ਤੋਂ, ਪਰ ਇਹ ਖਤਮ ਹੁੰਦੀ ਆ ਦਿਮਾਗ ਨਾਲ, ਦਿਲ ਤੋਂ ਸ਼ੁਰੂ ਜ਼ਰੂਰ ਹੁੰਦੀ ਆ, ਜੇ ਤੁਸੀਂ ਦਿਲ ਨਾਲ ਹੀ ਖਤਮ ਕਰੋਗੇ ਨਾ ਤੁਸੀਂ ਜਜ਼ਬਾਤੀ ਹੋ ਕੇ ਠੱਗੇ ਜਾਓਗੇ। ਦਿਮਾਗ ਨਾਲ ਕੰਮ ਲਓ, ਸ਼ੁਰੂ ਕਰ ਲਓ, ਦਿਲ ਨਾਲ ਕੋਈ ਚੱਕਰ ਨਹੀਂ, ਪਰ ਦਿਮਾਗ ਤੋਂ ਕੰਮ ਲੈਂਦੇ ਜਾਓ, ਰਾਹ 'ਚ ਵੀ ਇੱਥੋਂ ਆਪਾਂ ਆਹ ਕਰਨਾ, ਇੱਥੋਂ ਕਰਨਾ, ਫਿਰ ਤੁਸੀਂ ਕਾਮਯਾਬ ਹੋ, ਹੈ ਨਾ। ਹੌਂਸਲਾ ਪਸਤ ਨਾ ਕਰੋ, ਹੌਂਸਲੇ ਜ਼ਿੰਦਾਬਾਦ ਰੱਖੀ ਦੇ ਹੁੰਦੇ ਆ, ਮੰਜ਼ਿਲ ਹਰੇਕ ਬੰਦੇ ਨੂੰ ਮਿਲਦੀ ਆ। ਕਈ ਵਾਰੀ ਤੁਸੀਂ ਦੇਖੋ ਵੀ ਜਿਹੜਾ ਸਿਸਟਮ ਹੁੰਦਾ ਨਾ ਆਖਰੀ ਆਪਣਾ, ਜਿਹੜਾ ਆਪਾਂ ਨੂੰ ਜਿਹਦੇ ਚੀਜ਼ 'ਤੇ ਉਮੀਦ ਨਹੀਂ ਹੁੰਦੀ ਉਹ ਵੀ ਆਪਣਾ ਨਿਸ਼ਾਨੇ 'ਚ ਤੀਰ ਲੱਗ ਜਾਂਦਾ ਹੁੰਦਾ, ਹੈ ਨਾ। ਅਤੇ 2 ਹਾਰ ਜਾਓਗੇ, 4 ਹਾਰ ਜਾਓਗੇ, 5 ਹਾਰ ਜਾਓਗੇ, ਕੋਈ ਬੜੀ ਵੱਡੀ ਗੱਲ ਨਹੀਂ, ਤੁਹਾਨੂੰ ਸਿੱਖਣ ਨੂੰ ਬਹੁਤ ਕੁਛ ਮਿਲੂ। ਕਈ ਵਾਰੀ ਤੁਹਾਨੂੰ ਇਹੋ ਜਿਹਾ ਬੰਦਾ ਵੀ ਰਾਹ ਪਾਜੂ ਜਿਹਨੇ ਕਦੇ ਬਾਜ਼ੀਆਂ ਛੱਡੀਆਂ ਨਹੀਂ, ਪਰ ਉਹਨੂੰ ਤਜਰਬਾ ਬੜਾ ਹੋਇਆ ਵਾ ਹੁੰਦਾ। ਕਾਰਨ ਕੀ ਹੁੰਦਾ ਗਾ, ਉਹ ਸਾਰਾ ਰੰਗ ਢੰਗ ਦੇਖਦਾ ਹੁੰਦਾ ਦੁਨੀਆ ਦੇ, ਪਰ ਉਹਦੇ ਕੋਲ ਟਾਈਮ ਨਹੀਂ, ਉਹਦੇ ਕੋਲ ਸਮਾਂ ਨਹੀਂ ਹੁੰਦਾ, ਕੋਈ ਬੰਦੇ ਨਹੀਂ ਹੁੰਦੇ, ਜਾਂ ਉਹਨੂੰ ਘਰੋਂ ਕੋਈ ਮਜਬੂਰੀਆਂ ਹੁੰਦੀਆਂ, ਪਰ ਉਹਦੇ ਕੋਲ ਟੈਲੈਂਟ ਬੜਾ ਜ਼ਿਆਦਾ ਹੁੰਦਾ, ਇਹ ਗੱਲ ਯਾਦ ਰੱਖਿਓ। ਉਹਨੂੰ ਐਂ ਹੁੰਦਾ, ਉਹਨੂੰ ਛੇਤੀ ਮੈਂ ਕਿ ਲੋਕਾਂ ਨੂੰ ਯਾਰ ਟੈਲੈਂਟ ਆਪਦਾ ਵੰਡਦਾ ਨਹੀਂ, ਐਂ ਨਾ ਲੈ ਕੇ ਮਾਰਦਾ, ਕਿਉਂਕਿ ਉਹਨੂੰ ਪਤਾ ਹੁੰਦਾ ਵੀ ਮੈਂ ਤਾਂ ਕੁਛ ਕਰ ਨਹੀਂ ਸਕਿਆ ਯਾਰ, ਵੀ ਕੀ ਆ ਮੇਰੇ ਕਰਕੇ ਕੋਈ ਹੋਰ ਨਾਂ ਤਾਂ ਮੇਰਾ ਜਿਉਂਦਾ ਰੱਖ ਲੂ ਅਗਲਾ, ਉਹਨੂੰ ਐਂ ਹੁੰਦਾ ਮੈਂ ਛੇਤੀ ਲੋਕਾਂ ਨੂੰ ਯਾਰ ਰਾਹ ਪਾਵਾਂ ਦੱਸਾਂ, ਇਹ ਚੀਜ਼ ਹੁੰਦੀ ਆ, ਆਪਦਾ ਪਰਖ ਨਿਰਖ ਕੇ ਸਾਰੇ ਢੰਗ ਫਿਰ ਅਗਲੇ ਕੋਲ ਜਾਓ, ਹੈ ਨਾ। ਬਾਕੀ ਲੱਗੇ ਰਹੋ, ਮਿਹਨਤ ਜਾਰੀ ਆ, ਜਾਰੀ ਰੱਖੋ, ਪਰਮਾਤਮਾ ਮਿਹਨਤ ਨੂੰ ਫਲ ਹਮੇਸ਼ਾ ਲਾਉਂਦਾ, ਹੈ ਨਾ। ਅਤੇ ਕਬੂਤਰਾ, ਜਿੰਨੇ ਆਪਾਂ ਮੰਨ ਕੇ ਚਲੋ ਵੀ ਲੈਣ ਦੇਣ ਵੱਧ ਕਰਾਂਗੇ, ਉਨੀਆਂ ਬਿਮਾਰੀਆਂ ਵੱਧ ਆਉਣਗੀਆਂ। ਇੱਕ ਬੰਦੇ ਤੋਂ ਲੈ ਲਓ, 2 ਤੋਂ ਲੈ ਲਓ, ਮੁੜ ਕੇ ਉਹਨਾਂ ਦੀ ਵੀ ਬਰੀਡ ਬਣਾ ਲਓ, 5-4 ਕਬੂਤਰਾਂ ਦੀ ਡੈਰੀ ਲਾ ਲਓ, ਸਾਡੀਆਂ ਲਾਈਆਂ ਵੀ ਆ ਵੀਰੇ। ਹੁਣ ਅਗਲਾ ਕਹਿੰਦਾ ਵੀ ਤੁਸੀਂ ਮੈਂ ਕਬੂਤਰ ਨਹੀਂ ਇਕੱਠੇ ਕਰੇ, ਕਾਰਨ ਉਹਦਾ ਇਹ ਆ ਵੀ ਅਸੀਂ ਤਾਂ ਨਹੀਂ ਇਕੱਠੇ ਕਰੇ, ਸਾਨੂੰ ਪਤਾ ਵੀ ਸਾਡੇ ਕਬੂਤਰਾਂ 'ਚ ਕੋਈ ਵਹਿਰ ਸੀ, ਇਹ ਨਹੀਂ ਨਾ ਫੋੜੇ ਫੈਂਸੀ ਵਾਲਾ, ਨਾ ਗਲ ਘੁੰਮਣੀ ਵਾਲਾ, 15-15 ਸਾਲ ਪੁਰਾਣੇ ਕਬੂਤਰ ਨੇ ਉਵੇਂ ਬੈਠੇ ਆ, ਉਹੀ ਚੱਲੀ ਜਾਂਦਾ, ਪਰ ਸਾਡੀਆਂ ਡੈਰੀਆਂ ਲਾਈਆਂ ਵੀ ਆ, ਡੈਰੀ 'ਚ ਅਸੀਂ ਲਿਖ ਲੈਂਦੇ ਹਾਂ ਵੀ ਆਹ ਕਬੂਤਰਾਂ ਦਾ ਬੱਚਾ ਸੀ, ਆਹ ਕਬੂਤਰਾਂ ਦੇ ਬੱਚਿਆਂ ਨਾਲ ਲਾਤਾ, ਐਂ ਉੱਡੇ ਆ ਗਾਹਾਂ, ਉਹ ਲਿਖ ਲਈਦਾ ਵੀ ਇਹਨੇ ਇੰਨੇ ਇੰਨੇ ਨੰਬਰ ਦੇ ਬੱਚੇ ਕੱਢੇ ਆ, ਇਹ ਬੱਚੇ ਆਪਾਂ ਆਹ 2 ਬਲੱਡਾਂ 'ਚ ਪਾਉਣੇ ਨੇ, ਗੱਲ ਖਤਮ ਹੋ ਵੀ ਹੋਰ 'ਚ ਪਾ।
ਵੀ ਭੈਣ ਭਾਈ ਜਾਂ ਹਾਂ ਹਾਂ ਨਹੀਂ ਮਜਬੂਰੀ 'ਚ ਜ਼ਰੂਰ ਲਾ ਲੂ ਦੇਈਦੇ ਆ, ਕੋਈ ਚੱਕਰ ਨਹੀਂ, ਸਾਰੀ ਦੁਨੀਆ ਕਰਦੀ ਆ, ਦੁਨੀਆ ਤਾਂ ਹੁੰਦੇ ਸਬੁੰਦੇ ਕਰੀ ਜਾਂਦੇ ਆ, ਪਤਾ ਜੇ ਕੋਈ ਮਰ ਮੁਰ ਜਾਵੇ ਜਾਨਵਰ ਫਿਰ ਭਲਾ ਨਹੀਂ ਕਰਦੀ ਆ, ਜਾਂ ਕੋਈ ਭੱਜ ਕੇ ਉੱਡ ਜਾਂਦਾ ਕਈ ਵਾਰੀ ਕੁੱਡੇ 'ਚ ਨਿਕਲ ਜਾਂਦਾ, ਅਤੇ ਉਵੇਂ ਭਲਾ ਨਹੀਂ ਕਰ ਲਈਏ, ਪਰ ਉਵੇਂ ਹੀ ਕਰਿਆ ਕਦੇ ਵੀ। ਬਾਕੀ ਗੱਲ ਇਹ ਆ ਵੀ ਉਵੇਂ ਡੈਰੀਆਂ ਲਾ ਕੇ ਰੱਖੋ, ਉਹਦਾ ਡਾਟਾ ਰੱਖੋ, ਕਬੂਤਰਾਂ ਦਾ ਇਹ ਬਹੁਤ ਕੰਮ ਆਉਂਦਾ, ਆਪਾਂ ਕਹਿ ਦਿੰਦੇ ਹਾਂ ਵੀ ਇਹ ਐਂ ਆ ਜੋ ਆ ਛੋਟੀ ਚੀਜ਼ ਨਹੀਂ, ਇਹ ਬਹੁਤ ਡੂੰਘੀ ਚੀਜ਼ ਆ ਇਹ, ਜੇ ਇਹਨੂੰ ਸਮਝਣਾ ਪਵੇ ਨਾ ਬਹੁਤ ਨਗਾਈ ਆ ਜੀ, ਪਰ ਆਪਾਂ ਸਮਝਦੇ ਨਹੀਂ, ਆਪਣੇ ਤੁੱਕਾ ਲੋਟ ਆ ਜਾਂਦਾ ਜਿਵੇਂ ਉੱਡਣ ਲੱਗ ਜਾਂਦੇ ਆਪਾਂ ਉਵੇਂ ਦਾ ਵਰਤਣ ਲੱਗ ਜਾਂਦਾ, ਨਹੀਂ ਇਹਦੇ ਵਿੱਚ ਵੜੋ, ਇਹਨੂੰ ਹੋਰ ਦੇਖੋ ਵੀ ਇਹ 'ਚ ਹੋਰ ਕੀ ਹੈ, ਇਹ 'ਚ ਹੋਰ ਕੀ ਹੋ ਸਕਦਾ ਸੁਧਾਰ। ਜਾਨਵਰਾਂ ਦੇ ਪੱਲੇ ਦੇਖੋ ਆਪਦਿਆਂ ਦੇ, ਵੀ ਆਹ ਕਬੂਤਰ ਬਾਹਲਾ ਉੱਚਾ ਉੱਡਦਾ, ਇਹਦੇ ਪੱਲੇ ਆਏ ਨੇ, ਇਹਦੀਆਂ ਕੱਛਾਂ ਆਏ ਨੇ, ਇਹਦੇ ਪੈਰ ਆਏ ਨੇ, ਇਹਦੀਆਂ ਅੱਖਾਂ ਆਏ ਨੇ, ਇਹਦਾ ਨੱਕ ਆਏ, ਇਹਦੀ ਚੁੰਝ ਆਏ, ਉਹ ਸਾਰਾ ਕੁਝ ਦੇਖੋ ਜੀ, ਬੈਠਣੀ ਆਏ ਆ, ਆਹ ਉੱਚੇ ਉੱਡਣ ਵਾਲੇ ਕਬੂਤਰ ਦੇ ਆ, ਨੀਵੇਂ ਦੀ ਆ, ਪੱਧਰ ਦੀ ਆ, ਪੱਧਰ ਨੇ ਆਪਾਂ ਨੂੰ ਬਾਈ ਇੱਥੇ ਦਿੱਤੀ, ਘਰ ਆਏ ਉੱਡਦਾ ਜੀ, ਉਹ ਚੀਜ਼ਾਂ ਜਦੋਂ ਤੁਸੀਂ ਗੌਰ ਕਰਨ ਲੱਗ ਗਏ ਤੁਹਾਨੂੰ ਆਪੇ ਕਬੂਤਰਬਾਜ਼ੀ ਜਿਹੜੀ ਸਮਝ ਆਉਣ ਲੱਗ ਜਾਣੀ ਆ, ਪੱਲੇ ਪੁੱਲੇ ਸਾਰਾ ਕੁਝ ਤੁਹਾਨੂੰ ਪਤਾ ਲੱਗਣ ਲੱਗ ਜਾਣੀ, ਗੱਲ ਕੀ ਆਪਾਂ ਸਮਝਦੇ ਨਹੀਂ, ਆਪਾਂ ਕਹਿੰਦੇ ਅਗਲਾ ਦੱਸੇ ਫਿਰ ਤੁਹਾਨੂੰ ਪਤਾ ਲੱਗੇ। ਜ਼ਿੰਦਗੀ ਦੇ ਵਿੱਚ ਨੋਟ ਕਰ ਲਿਓ, ਕਬੂਤਰ ਸਾਂਭ ਲਿਓ, ਜਦੋਂ ਕਬੂਤਰ ਸਾਂਭ ਕੇ ਤੁਸੀਂ ਦੂਜੇ ਬੰਦੇ ਨੂੰ ਫੋਨ ਲਾ ਲਿਆ ਨਾ, ਸਮਝ ਲਓ ਕਬੂਤਰ ਹਟ ਗਿਆ, ਸਾਂਭ ਲਿਆ ਪੁੱਠਾ, ਸਾਂਭ ਲਿਆ ਸਿੱਧਾ, ਸਾਂਭ ਲਿਆ ਫਿਰ ਚੱਲਣ ਦਿਓ, ਤੁਹਾਨੂੰ ਪਤਾ ਤਾਂ ਲੱਗੂ ਨਾ ਵੀ ਸਾਡਾ ਕਬੂਤਰ ਐਂ ਹਰ ਗਿਆ ਯਾਰ, ਗਾਹਾਂ ਨੂੰ ਆਪਾਂ ਦੇਖਾਂਗੇ ਭੁੱਖਾ ਹਰਿਆ ਜਾਂ ਰੱਜਿਆ ਹਰਿਆ, ਗਾਹਾਂ ਨੂੰ ਘਟਾ ਵਧਾ ਕੇ, ਠੀਕ ਆ, ਉਹ ਚੀਜ਼ ਚੱਲਦੀ ਹੈ। ਗੌਰ ਨਾ ਕਬੂਤਰਬਾਜ਼ੀ ਸਮਝੋ, ਵਧੀਆ ਢੰਗ ਨਾਲ ਕਰੋ, ਸ਼ੌਂਕ ਲੜੋ ਨਾ, ਭਿੜੋ ਨਾ, ਕਿਸੇ ਨੂੰ ਮੰਦੇ ਬੋਲਣਾ ਬੋਲੀਏ, ਕਰਤਾਰੋਂ ਡਰੀਏ, ਰੱਬ ਤੋਂ ਡਰ ਕੇ ਚੱਲੋ, ਜਿਹੜਾ ਬੋਲੂਗਾ ਉਹਦਾ ਭਰੂਗਾ ਇੱਥੇ, ਹੈ ਨਾ। ਸਾਡੇ ਨਾਲ ਤਾਂ ਬਥੇਰਿਆਂ ਨੇ ਕਰੀਆਂ ਤਾਂ ਭਰੀ ਜਾਂਦੇ, ਇੱਕ ਦੇਖੀ ਜਾਂਦਾ ਪ੍ਰਭੂ, ਬਹੁਤ ਕੁਝ ਦੇਖ ਲਿਆ, ਬਹੁਤ ਕੁਝ ਦੇਖਾਂਗੇ ਗੁਰੂ ਮਹਾਰਾਜ ਦੀ ਕਿਰਪਾ ਨਾਲ, ਪਰ ਮੈਂ ਕਹਿੰਦਾ ਆਪਾਂ ਤੋਂ ਮਾੜਾ ਨਾ ਕਰਾਵੇ, ਚੰਗਾ ਜਿਹਦਾ ਮਰਜ਼ੀ ਕਰਾ ਦੇਵੇ, ਜਿਹੜਾ ਕੋਈ ਕਰੂਗਾ ਆਪਾਂ ਤਾਂ ਇੱਥੇ ਪਰਮਾਤਮਾ ਨੂੰ ਇਹੀ ਕਹਿਣਾ ਵੀ ਪਰਮਾਤਮਾ ਭਰ ਜਾਵੇ, ਹੈ ਨਾ। ਅਤੇ ਬਾਕੀ ਸ਼ੌਂਕ ਵਧੀਆ, ਬਰੀਡਿੰਗ ਦਾ ਜਿਹੜਾ ਇਹ ਤੁਸੀਂ ਮੇਨ ਪੁਆਇੰਟ ਆ, ਇਹ ਚੱਕ ਕੇ ਰੱਖੋ ਵੀ ਇਹਨੂੰ ਐਂ ਕੁੱਤੇ ਡੈਰੀਆਂ 'ਤੇ ਦੇਖੋ ਲਾਓ, ਕਬੂਤਰ ਤੁਹਾਡੇ ਕੋਲ ਸਾਲ 2 ਸਾਲ ਦੇ ਵਿੱਚ ਬਣ ਜਾਣਗੇ, 2-4 ਨਸਲ ਨੂੰ ਹਰੇਕ ਸਾਲ ਰੱਖ ਲਓ, 20 ਬੱਚੇ ਕਢਾਓ, 4 ਰੱਖ ਲਓ, 16 ਡਾਲੋ, ਜਿਹੜੇ ਤੁਹਾਡੇ 4 ਤੁਹਾਨੂੰ ਲੱਗਦਾ ਜੀ ਬਾਹਲੇ ਚੰਗੇ ਉੱਡ ਗਏ ਘਰੇ, ਉਹਨਾਂ ਨੂੰ ਬਰੀਡ 7 ਰੱਖ ਲਓ। ਲਾਲਚ ਨਾ ਕਰੋ ਵੀ ਆਪਾਂ ਇਹਨਾਂ ਨਾਲ ਲੱਖ ਜਿੱਤ ਲਵਾਂਗੇ, 2 ਲੱਖ, 2 ਲੱਖ ਜਿੱਤ ਲਓਗੇ ਨਸਲ ਖਤਮ ਕਰ ਲਓਗੇ, ਖਿਡਾਰੀਆਂ ਨੇ ਨਸਲਾਂ ਐਂ ਬਣਾਈਆਂ, ਹੋਰ ਕੋਈ ਨਹੀਂ। ਹਾਂ ਜੇ ਤੁਸੀਂ ਕਬੂਤਰ ਬਰੀਡ ਦਾ ਹੋਰ ਤਰੀਕਾ ਹੈ ਵੀ ਤੁਸੀਂ ਜੇ ਕਿਸ ਤੋਂ ਲੈਣਾ ਦੇਣਾ, ਕਿਸ ਤੋਂ ਫਰੀ ਨਾ ਲਓ, ਕਿਸ ਤੋਂ ਊਣਾ ਲੈ ਕੇ ਆਓ, ਮੁੱਲ ਲਿਆਓ ਜਾਂ ਕਿਸੇ ਨਾਲ ਵੱਡਾ ਲਾ ਲਓ, ਕਿਉਂ ਉਹ ਕਬੂਤਰ ਤੁਹਾਡਾ ਹੋ ਜੀ ਨਾ, ਅਗਲਾ ਤੁਹਾਨੂੰ 4 ਬੰਦਿਆਂ 'ਚ ਕਹਿਣ ਦੂਗਾ ਨਹੀਂ, ਅਗਲਾ ਦੇ ਕੇ ਇੱਕ ਕਬੂਤਰ ਅਗਲਾ ਕਹਿੰਦਾ ਯਾਰ ਸਾਡੇ ਕਬੂਤਰ ਡਾਉਂਦਾ ਫਲਾਨਾ, ਵੀ ਕੀ ਕਰੀ ਜਾਂਦਾ ਸਾਰੀ ਉਮਰ, ਬੱਚ ਸੁਭਾਅ ਹੀ ਇਹੋ ਜਿਹੇ ਹੋ ਗਏ, ਆਪਾਂ ਕਰੇ ਅੱਜ ਤੱਕ, ਮੈਂ ਅੱਜ ਤੱਕ ਕਿਸੇ ਬੰਦੇ ਦਾ ਇੰਨਾ ਲਿਆ, ਮੈਥੋਂ ਫਲਾਨਾ ਲੈ ਗਿਆ, ਬਥੇਰੇ ਲੈ ਗਏ, ਬਹੁਤ ਨੂੰ ਵੰਡੇ ਕਬੂਤਰ, ਡਾਏ ਘੱਟ ਨੇ, ਲੋਕ ਵੰਡੇ ਕਬੂਤਰ ਲੋਕਾਂ ਨੂੰ ਬਾਹਲੇ ਆ, ਰੱਬ ਨੂੰ ਜਾਣਦੇ ਨਹੀਂ, ਆਪਾਂ ਕਰੇ ਅੱਜ ਤੱਕ ਕੋਈ ਸਾਬਤ ਕਰਦੇ ਵੀ ਯਾਰ ਕਿਸੇ ਤੋਂ ਫੋਟੋ ਪਵਾਈ ਹੈ ਜਾਂ ਕਿਸੇ ਨੂੰ ਕਿਹਾ ਤੂੰ ਵੀਡੀਓ ਪਾ ਕੇ ਕਹਿ ਜਾਂ ਰਿਕਾਰਡਿੰਗ, ਜਮੇ ਨਹੀਂ ਆਪ ਪਾਉਂਦਾ ਪਾ ਦੇ ਅਗਲਾ, ਨਹੀਂ ਆਪਾਂ ਨੇ ਕੋਈ ਨਾ ਫੇਰ ਕੇ ਜਾਂ ਦੁਨੀਆਂ ਦੀ ਲੈਂਦੀ ਆਈ ਆ, ਪਰ ਅਗਲੇ ਤੋਂ ਲੈ ਲਓ ਜੇ ਤੁਹਾਡੇ ਕੋਲ ਕੋਈ ਬਰੀਡ ਆ ਹੋਏਗੀ ਹੈ ਵੀ ਆਹ ਬਰੀਡ ਦਾ ਆਪਾਂ ਨੂੰ ਕਬੂਤਰ ਬਾਹਰੋਂ ਪਾਉਣਾ ਯਾਰ, ਇਹਦੀ ਬਰੀਡ ਜੇ ਆਪਾਂ ਆਪਦੇ ਕਬੂਤਰਾਂ 'ਚ ਕਰਾਂਗੇ ਤਾਂ ਸਾਡੇ ਨੇੜਿਓਂ ਬਾਹਲੇ ਹੋਈ ਜਾਂਦੇ ਆ, ਖਰਾਬ ਹੋ ਜਾਣਗੇ, ਅਗਲੇ ਤੋਂ ਲੈ ਕੇ ਉਹ ਜੋੜਿਆਂ ਦੇ ਬੱਚੇ ਗਾਂ ਕਬੂਤਰਾਂ 'ਚ ਪਾ ਦਿਓ, ਇਹ ਤਰੀਕਾ ਵਧਾਓ ਢੰਗ ਨਾਲ, ਹੌਲੀ ਹੌਲੀ ਸਮਝੋਗੇ, ਕਬੂਤਰਬਾਜ਼ੀ ਸਿਆਣੇ ਬੰਦਿਆਂ 'ਚ ਜਾ ਕੇ ਗੱਲਾਂ ਹੋਰ ਸਮਝਣ ਨਾਲ ਹੀ ਸਮਝੀਆਂ ਜਾਣਗੀਆਂ, ਜੇ ਆਪਾਂ ਕਹੀਏ ਦੱਸਣ ਨਾਲ ਗੱਲਾਂ, ਬਹੁਤ ਗੱਲਾਂ ਤਾਂ ਜਿਵੇਂ ਕਹਿੰਦੇ ਹੁੰਦੇ ਆਪਣੇ ਨਾ ਗਲਤ ਪਾਸੇ ਨੂੰ ਲੈ ਜਾਂਦੇ ਆ, ਕਬੂਤਰਬਾਜ਼ੀ ਚੀਜ਼ ਇਹੋ ਜਿਹੀ ਆ, ਨੈਗੇਟਿਵ ਪੁਆਇੰਟ ਵੱਧ ਦਿੰਦੀਆਂ ਨੇ, ਪੋਜੀਟਿਵ ਘੱਟ ਦਿੰਦੀਆਂ, ਕਿਉਂਕਿ ਸੁਣਦੇ ਹਾਂ ਆਪਾਂ 100 ਦੀਆਂ, ਕਰਨੀ ਆਪਾਂ 1-2 ਦੀ ਹੁੰਦੀ ਹੈ, ਅਤੇ ਆਪਾਂ ਹੋ ਜਾਂਦੇ ਪਜ਼ਲ ਵੀ ਕਿਹਦੀ ਕਰੀਏ, ਤੁਸੀਂ ਵੀ ਇਹਦੇ ਵਾਲੀ ਗੱਲ ਮੰਨੀਏ ਜਾਂ ਫਲਾਨੇ ਵਾਲੀ ਮੰਨੀਏ, ਝੌਂਕੇ ਵਾਲੀ ਮੰਨੀਏ, ਇਸ ਲਈ ਕਹਿਣਾ ਵੀ ਦਿਮਾਗ ਲੜਾਓ ਵੀ ਆਹ ਖਿਡਾਰੀ ਐਂ ਦੱਸਿਆ ਸੀ, ਉਹਨੇ ਐਂ ਦੱਸਿਆ ਸੀ, ਇਹਨੇ ਐਂ ਦੱਸਿਆ ਸੀ, ਸਾਰਿਆਂ ਦੇ ਤਾਲਮੇਲ ਕਰਕੇ ਜਿਹਦੇ ਬੰਨੀ ਵੱਧਦਾ ਪੁਆਇੰਟ ਉਹ ਚੱਕ ਲਓ। ਬਾਕੀ ਲੱਗੇ ਰਹੋ ਚੈਨਲ ਜ਼ਰੂਰ ਆਪਣੇ ਫੇਸਬੁੱਕ ਵਾਲਾ ਪੇਜ ਵੀ ਸਬਸਕ੍ਰਾਈਬ ਸ਼ੇਅਰ ਕਰ ਦਿਓ, ਅਤੇ ਇੱਕ ਫੇਸਬੁੱਕ ਵਾਲੀ ਵੀਡੀਓ ਜ਼ਰੂਰ ਫੇਸਬੁੱਕ ਵਾਲੇ ਗਰੁੱਪਾਂ 'ਚ ਸ਼ੇਅਰ ਕਰਿਆ ਕਰੋ, ਯੂਟਿਊਬ ਵਾਲੀ ਵਟਸਐਪ ਵਾਲਿਆਂ 'ਚ ਭਰਾ ਬਣੇ, ਕਿਉਂਕਿ ਆਪਣਾ ਵੀ ਇਹਦੇ ਨਾਲ ਜਾਨੀ ਕਿ ਕੰਮ ਵਧੀਆ ਚੱਲੀ ਜਾਂਦਾ, ਹੈ ਨਾ ਸੈੱਟ ਆ। ਅਤੇ ਬਾਕੀ ਆਉਣ ਵਾਲੀਆਂ ਇੰਟਰਵਿਊ ਹੋਰ ਵੀ ਨੇ, ਰਜਿੰਦਰ ਉਹਦੀ, ਉਹ ਸੁਖਜਿੰਦਰ ਦੀ, ਜੈ ਸਿੰਘ ਵਾਲੀ ਦੀ, ਮਣੀ ਵਾਲੀ ਦੀ ਦੇਖ ਲਈ, ਬੰਪ ਦੀ, ਸਨੀ ਗੱਲ ਦੀ ਦੇਖ ਲਈ, ਅਤੇ ਜੱਗੀ ਰੂਮੀ ਦੀ, ਬਾਈ ਪਰਮਜੀਤ ਦੀ। ਮੈਂ ਕਹਿੰਦਾ ਯਾਰ ਆਹ ਇੰਟਰਵਿਊਆਂ ਜਿਹੜੀਆਂ ਆਈਆਂ ਅਤੇ ਇਹਦਾ ਜਮਾਂ ਐਂਡ ਹੀ ਹੋ ਗਏ ਗੱਲਾਂ ਬਾਤਾਂ, ਸਾਰੀਆਂ ਇੰਟਰਵਿਊਆਂ ਦੇ ਵਿੱਚ ਕੋਈ ਨਾ ਕੋਈ ਸਿੱਖਣ ਨੂੰ, ਪਰ ਇਹਨਾਂ ਦੇ ਵਿੱਚ ਥੋੜ੍ਹਾ ਜਿਹਾ ਵੱਧ ਹੀ ਹੋ ਗਿਆ, ਇਹਨਾਂ ਦੇ ਵਿੱਚ ਤਾਂ 70-70% ਹੀ ਆ ਗਿਆ ਕਹਾਣੀ, ਅਤੇ ਨਹੀਂ ਆਮ ਇੰਟਰਵਿਊਆਂ 20-30% ਹੁੰਦਾ, ਪਰ ਇਹਨਾਂ 'ਚ ਬਹੁਤ ਜ਼ਿਆਦਾ ਮੈਨੂੰ ਵੀ ਬਹੁਤ ਸਵਾਲ ਆਇਆ ਗੱਲਾਂ ਸੁਣ ਕੇ ਕਰਕੇ, ਬਹੁਤ ਕੁਛ ਮੈਨੂੰ ਵੀ ਸਿੱਖਣ ਨੂੰ ਮਿਲਿਆ ਜਿਹੜਾ ਮੈਂ ਵੀ ਹਨੇਰੇ 'ਚ ਤੁਰਿਆ ਫਿਰਦਾ ਸੀ, ਆਹ ਆਏ ਨਹੀਂ ਆਏ ਨਹੀਂ, ਬੜਾ ਕੁਛ ਸਿੱਖਣ ਨੂੰ ਮਿਲਦਾ, ਅਤੇ ਬਾਕੀ ਚੱਲੀ ਜਾਂਦਾ ਹਿਸਾਬ ਕਿਤਾਬ ਆਪਦੇ ਕਬੂਤਰਾਂ ਨੂੰ ਸੱਟ ਰੱਖੋ, ਬਾਕੀ ਜਿੰਨੇ ਜੋਗੇ ਹੈਗੇ ਆ ਸੇਵਾ ਕਰੀ ਜਾਂਦੇ ਭਾਈ, ਆਪਾਂ ਤਾਂ ਸੇਵਾ ਕਰਦੇ ਹਾਂ, ਅਤੇ ਆਪਣੀ ਸੇਵਾ ਨੂੰ ਫਲ ਲੱਗੀ ਜਾਂਦਾ ਬਾਬੇ ਦੀ ਕਿਰਪਾ ਨਾਲ, ਕਿਉਂਕਿ ਦੁਆਵਾਂ ਬਹੁਤ ਮਿਲ ਰਹੀਆਂ ਨੇ, ਬਹੁਤ ਜ਼ਿਆਦਾ ਦੁਆਵਾਂ ਮਿਲ ਰਹੀਆਂ।
ਬਹੁਤ ਭੀੜਾਂ 'ਚ, ਹਜੇ ਹੋਰ ਭੀੜਾਂ 'ਚ ਨਿਕਲਣਾ। ਬੜੇ ਬੰਦੇ ਮਿਲੇ ਬਾਹਰ ਅੰਦਰ ਸਾਰੇ, ਜਿਹੜੇ ਐਂ ਕਹਿੰਦੇ ਵੀ ਕੋਈ ਕੰਮ ਆ ਰਿੰਗ ਕਰਦੀ, ਬਸ ਮੈਸੇਜ ਕਰਦੀ। ਇਹ ਕਬੂਤਰਾਂ ਦੀ ਬਦੌਲਤ ਹੈ ਵੀ ਮੈਨੂੰ ਦੁਆਵਾਂ ਮਿਲੀਆਂ, ਤਾਂ ਬੰਦੇ ਮਿਲੇ ਆ, ਨਹੀਂ ਕਿੱਥੋਂ ਮਿਲਣੇ ਸੀ, ਹੈ ਨਾ। ਅਤੇ ਬਾਬਾ ਮਿਹਰ ਕਰੇ ਯਾਰ ਸਾਰਿਆਂ 'ਤੇ, ਆਪਾਂ ਰੱਖਣਾ ਪਰਮਾਤਮਾ। ਸਭ ਤੋਂ ਵੱਡੀ ਗੱਲ ਆ ਤੰਦਰੁਸਤੀ, ਪਰਮਾਤਮਾ ਸਭ ਦੇ ਘਰ ਤੰਦਰੁਸਤ ਰੱਖੇ, ਪਰਮਾਤਮਾ ਸਭ ਨੂੰ ਅਤੇ ਵਰਕਦਾ ਪਾਵੇ। ਜਿਹਦੇ ਘਰ ਤੰਦਰੁਸਤੀ ਨਹੀਂ ਭਰਾ, ਉਹਦਾ ਵੀ ਕੋਈ ਸ਼ੌਂਕ ਨਹੀਂ, ਕੋਈ ਉਹਦਾ ਕੰਮ ਨਹੀਂ, ਉਹਦਾ ਕਿਸੇ ਪਾਸੇ ਮਨ ਨਹੀਂ ਲੱਗਦਾ। ਅਤੇ ਮੇਰੇ 'ਤੇ ਤਾਂ ਬਹੁਤ ਆਫਤਾਂ ਹੀ ਹੋਈਆਂ ਅਤੇ